खर्चा है ना व्याह कराने दा, ता कुछ बन के वखा। यार हुण मैं जहाज बन जा। और बैंकर बूंकर मुर्दाबाद। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਮੈਂ ਅਮਨ ਖੰਨਾ ਵਿਦ ਕੈਮ ਨਿਊਜ਼, ਅਤੇ ਅੱਜ ਆਪਾਂ ਆਏ ਹਾਂ ਜੀ 2016 ਦੀ ਮੋਸਟ ਅਵੇਟਿਡ ਮੂਵੀ ਦੇ ਪ੍ਰੀਮੀਅਰ ਦੇ ਉੱਤੇ, ਜਿਸਦਾ ਨਾਮ ਹੈ ਜੀ ਅਰਦਾਸ, ਰਿਟਨ ਐਂਡ ਡਾਇਰੈਕਟਿਡ ਬਾਏ ਗਿੱਪੀ ਗਰੇਵਾਲ। ਮੇਰੇ ਵਿਆਹ ਤੇ ਪਿੰਡ ਦਾ ਪੰਚ ਨਹੀਂ ਸੀ ਸੱਦ ਹੋਇਆ ਤੇ ਤੋਂ, ਜਿੱਦਣ ਤੂੰ ਮਰੇਗਾ ਨਾ ਸੀਐਮ ਬਾਊਗਾ ਬਾਪੂ। ਅਤੇ ਹੁਣ ਪ੍ਰੀਮੀਅਰ ਸਟਾਰਟ ਹੋਣ ਲੱਗਾ ਜੀ, ਅਤੇ ਆਪਾਂ ਦੇਖਦੇ ਹਾਂ ਫਿਲਮ, ਅਤੇ ਉਸ ਤੋਂ ਬਾਅਦ ਦੇਖਦੇ ਹਾਂ ਦਰਸ਼ਕਾਂ ਦਾ ਰਿਵਿਊ। वाहेगुरु करे बहुत तरक्कियां, वेरी नाइस मूवी। दस बड़ा दस ही सारे आर्टिस्ट, गुरप्रीत घुग्गी जी, राणा रणवीर, एमी विर्क, बीएन शर्मा, अमेजिंग जी। बहुत बढ़िया मूवी अरदास मूवी, आप सारे अपने धर्म नाल जोड़ दिया, सारे बच्चों दिखाई चाहिए है, सुपर डुपर हिट मूवी आई। धन्यवाद भाई गिप्पी का गरेवाल का, पहली दफ़ा रिलीजियस फिल्म आई है और बहुत अच्छी पसंद की गई है और बहुत अच्छी स्टोरी है, बहुत ऑसम मूवी है। ऐसी रेकमेंड करेंगे हर कोई देखे, बहुत अच्छे पॉइंट्स है और जाओ बहुत वधिया मूवी है भाई सारे जने देखना आओ फैमिली ना देखना आओ। ਇੱਕ ਲੈਣ ਮੂਵੀ ਦੇ ਵਿੱਚ ਸਕਿਆਂ ਖਿਲਾਫ ਨਹੀਂ ਵਿਉਂਤ ਗੁਣੀ ਦੀ, ਕਾਵਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ। ਬੈਸਟ ਮੂਵੀ ਐਵਰ ਸੀਨ, ਬਹੁਤ ਵਧੀਆ ਮੂਵੀ। ਕੀ ਰੇਟਿੰਗ ਦੇਣਾ ਚਾਹੋਗੇ ਆਊਟ ਆਫ 5? 5 ਆਊਟ ਆਫ 5, ਬਹੁਤ ਵਧੀਆ, ਬਹੁਤ ਦੇਖਣ ਨੂੰ ਸੋਹਣੀ ਲੱਗੀ, ਬਹੁਤ। ਪੰਜਾਬ ਦੇ ਹਾਲਾਤਾਂ ਦਰਸਾਏ ਗਏ ਇਹਦੇ ਵਿੱਚ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕੀ ਸੱਚੀ ਸੱਚਾਈ? ਨਸ਼ਿਆਂ ਦੇ ਰਹਿ ਬਹੁਤ ਵਧੀਆ ਗੱਲ, ਨਸ਼ਿਆਂ ਦੇ ਕੀ ਨੁਕਸਾਨ ਹੈ, ਕਿੰਨਾ ਬਹੁਤ ਵਧੀਆ ਮੂਵੀ ਤੇ ਵਿਸ਼ਵਾਸ ਰੱਖਣ ਵਾਸਤੇ ਬਹੁਤ। ਅੱਜ ਮੈਂ ਜੋ ਵੀ ਨਹੀਂ ਹਾਂ ਜੀ, ਸਿਰਫ ਤੇ ਸਿਰਫ ਆਪਣੇ ਸਤਿਕਾਰਯੋਗ ਪੂਜਨੀਏ ਪਿਤਾ ਜੀ ਕਰਕੇ ਨਹੀਂ ਹੈ ਜੀ। ਕਹਿਣੀ ਚਾਹਾਂਗਾ ਕਿ ਇਹ ਸਾਡੇ ਪੰਜਾਬੀ ਸਿਨੇਮੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਅਰਦਾਸ ਵਰਗੀਆਂ ਫਿਲਮਾਂ ਸਾਡੇ ਸਿਨੇਮੇ ਵਿੱਚ ਬਣ ਰਹੀਆਂ ਨੇ। ਬਹੁਤ ਹੀ ਵਧੀਆ ਮੂਵੀ ਆ ਜੀ, ਪਰਿਵਾਰਕ ਮੂਵੀ ਆ, ਹਰੇਕ ਨੂੰ ਇਹ ਮੂਵੀ ਦੇਖਣੀ ਚਾਹੀਦੀ ਆ। ਭਾਈ ਮੈਂ ਇਸ ਮੂਵੀ ਨੂੰ 11 out of 10 ਦੂੰਗਾ, ਬਹੁਤ ਵਧੀਆ ਮੂਵੀ ਬਣਾਈ ਗਈ ਆ ਭਾਈ, ਬਹੁਤ ਵਧੀਆ। ਪਾਕਿਸਤਾਨ ਤੋਂ, ਅਸੀਂ ਲਾਹੌਰ ਤੋਂ, ਬਹੁਤ ਅੱਛੀ ਮੂਵੀ ਹੈ, ਬਹੁਤ ਵੱਡੇ ਫੈਨ ਹੈ ਅਸੀਂ ਗਿੱਪੀ ਭਾਈ ਦੇ, ਅਤੇ ਰੇਟਿੰਗ ਫੁੱਲ ਹੈ। ਮੇਰੇ ਅੱਖਾਂ 'ਚ ਹੰਝੂ ਆਏ, ਬਟ ਕਿਤੇ ਕਿਤੇ ਫਿਰ ਹਾਸਾ ਵੀ ਆਉਂਦਾ ਨਾ, ਸੋ ਲਾਈਕ ਬਹੁਤ ਵਧੀਆ ਲੱਗੀ ਮੈਨੂੰ, ਤਾਂ ਮੈਂ ਪਰਸਨ ਕਹੂੰਗਾ ਵੀ ਜ਼ਰੂਰ ਆਓ ਅਤੇ ਜ਼ਰੂਰ ਮੂਵੀ ਦੇਖੋ। ਥੈਂਕ ਯੂ ਸੋ ਮਚ ਸਰ। ਮਸਟ ਸੇ ਇਟਸ ਵੈਰੀ ਵੈਲ ਰਿਟਨ, ਵੈਰੀ ਵੈਲ ਡਿਸਕ੍ਰਾਈਬਡ ਐਂਡ ਵੈਰੀ ਵੈਲ ਪਲੇਡ, ਪਲੀਜ਼ ਮਸਟ ਵਾਚ ਦਿਸ ਮੂਵੀ। ਸੈਡ ਮੂਵੀ ਨਹੀਂ ਆ, ਤੁਸੀਂ ਸਾਰੇ ਬਹੁਤ ਇੰਜੋਏ ਕਰੋਗੇ, ਬਹੁਤ ਦੇਖਣਾ, ਗਿੱਪੀ ਗਰੇਵਾਲ ਨੇ ਬਹੁਤ ਸੋਹਣਾ ਕੰਮ ਕੀਤਾ। ਇੱਕ ਚੀਜ਼ ਸਿੱਖਣ ਨੂੰ ਮਿਲੀ ਆ ਕਿ ਸੱਚੇ ਮਨ ਨਾਲ ਕੀਤੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ, ਬਹੁਤ ਸੋਹਣੀ ਸੀਗੀ, ਬਹੁਤ ਵਧੀਆ ਸਬਜੈਕਟ ਸੀਗੇ। ਇਹ ਕਿਸਮਤ ਨਾ, ਚਾਰ ਅੱਖਰਾਂ ਦਾ ਇੱਕ ਸ਼ਬਦ ਹੈ ਜਿਹਨੂੰ ਤੇਰੇ ਵਰਗੇ ਕਮਜ਼ੋਰ ਤੇ ਨਲਾਇਕ ਪਹਾੜ ਬਣਾ ਕੇ ਸਿਰ ਦੇ ਉੱਤੇ ਰੱਖ ਲੈਂਦੇ ਆ। ਦਾਦਾ ਜੀ ਦੁਨੀਆ ਬਣਾਉਣ ਵਾਲਿਆ, ਸਾਡੀ ਫਸਲਾਂ ਉਗਾਉਣ ਵਾਲਿਆਂ ਦੀ ਅਰਦਾਸ ਕਦੋਂ ਸੁਣੇਗਾ ਤੂੰ।